ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਪ੍ਰੀਤ ਸਿੰਘ। ਜੀ ਬੋਲ। ਮੈਂ ਸਵੇਰੇ ਕਲੋਨੀ ਵਿੱਚੋਂ ਆਪਣੀ ਗੱਡੀ ਲੈ ਕੇ ਲੰਘ ਰਿਹਾ ਸੀਗਾ ਤੇ ਇਸ ਦਰਖਤ ਦੀਆਂ ਜੋ ਛੇਟੀਆਂ ਵਗੈਰਾ ਟਾਹਣੀਆਂ ਵਗੈਰਾ ਸੀਗੀਆਂ ਮੇਰੀ ਗੱਡੀ ਦੇ ਉੱਤੇ ਵੱਜੀਆਂ ਤੇ ਸਾਰਾ ਦਰਖਤ ਮੇਰੀ ਗੱਡੀ ਉੱਤੇ ਡਿੱਗ ਗਿਆ। ਭਾਈ ਥਾਣਾ ਨਵੀਂ ਬਾਰਾਂਦਰੀ ਜਲੰਧਰ ਥਾਣਾ ਮੌਜੂਦ ਸੀਗਾ ਤੇ ਮੈਨੂੰ ਮੈਸੇਜ ਮਿਲਿਆ ਕਿ ਡਿਫੈਂਸ ਕਲੋਨੀ ਦੇ ਵਿੱਚ ਕੋਈ ਟਰੱਕ ਨੇ ਇਹਨਾਂ ਦਰਖਤ ਵਿੱਚ ਮਾਰਿਆ ਤੇ ਜਿਸ ਕਾਰਨ ਦਰਖਤ ਗਿਰਨ ਕਰਕੇ ਤੇ ਨੀਚੇ ਇੱਕ ਕਾਰ ਖੜੀ ਹੋ ਜੋ ਥੱਲੇ ਆ ਗਈ ਤੇ ਮੈਂ ਮੌਕੇ ਤੇ ਪਹੁੰਚਾ ਤੇ ਮੌਕਾ ਦੇਖ ਕੇ ਤੇ ਜੋ ਵੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।